बिस्मिल्लाहिर्रहमानिर्रहीम, अस्सलाम वालेकुम दोस्तों। आप देख रहे हैं एतमाद टीवी और मैं हूं आपका दोस्त मंजूर अहमद। सब तो पहले तो मेरे दोस्तों और भाइयों ने मेरी तरफ जुमातुल मुबारक मुबारक होवे जी। आज जुमे का दिन है और 11 दिसंबर 2020। अदील भाई का नाम है मोहम्मद अदील। शहर लोकेशन इन्हों की रजाणा शहर है, तहसीलों ज़िला टोभा रजाणे मेन शहर के इन्हों की हवेली है। दो मझां की वीडियो लैके आया, माशाल्लाह बड़िया ही प्यारियां खूबसूरत जोटियां की वीडियो लैके हाज़र हो। एक सून वाली है तो एक सूई हुई है। सूई हुई दी नाल चुवाई भी करो सें तो सून वाली दोवें जोटियां दिखाने हैं। बारिश भी हल्की फुल्की हो रही है, बहरहाल इंशाल्लाह कवर करने हैं। अदील भाई अपना नंबर दस दिन, उस सुबह सारे दोनों जानवर दिखाने। 0-335-70-91-955 0-335-70-91-955 अदील भाई का नंबर है। पहले नंबर से जोटी जी सून वाली है वह दिखा रहे हैं, उत्तों सूई हुई दिखाने तो नाल ही वो चुवाई भी करवा दी सेंगे। सून वाली जोटी अदील भाई किनवा सूआ सुना है? जनाब पहला सूआ सुना। पहला सूआ इन्हें हूँ सुना है? हाँ जी। अच्छा, तो किन्ने दिन गालबन सून नू लेंदी है? हफ्ता लै जाएगी। हफ्ता पक्का लै जा सके? बिल्कुल दोस्तों, इंशाल्लाह अजे कोई पुड़े नहीं इन्हें तोड़े, कोई कुछ नहीं। हफ्ता एक तकरीबन इन्हें इंशाल्लाह अल्लाह के हुक्म नाल लै जाना सून नू। बाकी प्योर नीली दियां जिहड़ा आपां उहनां नाल निशानियां, असीं तो मैं तो निशानियां ही थोड़ा जिहा वाज़ा कर सकना। अगे दोस्त खुद इस चीज़ को परख जा सन, समझ जा सन के की चीज़ हैं जोटियां। निशानियां छोटी छोटी माशाल्लाह मुट्ठी भर जरा ना निपलों वर्गे थान दोवें काली स्याह कद बोत वाली जोटी, निक्की निक्की सिंगी अखा कालिया वापस लै आवो इन भाई। दोवां जोटियां दे चंगे सोहने कद बोतन माशाल्लाह, सारियां अख दोवें अखा जरा कालिया निक्की निक्किया सिंगी बूथी पतली चमड़ी जरा ना बरीक ए माशाल्लाह। सिरे मैं निशानियां दस रहा दोस्तों नू, अगे खुद परख कर लवै के अपना केड़ी नसल है। इस नीली प्योर नीली की नसल जड़िया निशानियां पाई जांदियां ओ भाइयां दोस्तों नू मैं वाजिया करके दस रहा। कद बहुत चंगा सोहना तगड़ा जोटी का, किले दी शान इन दोवें जोटियां माशाल्लाह, ते थण निपलां वर्गे मुठ्ठी भर विरल दे विच ते दिन अजे लैंदी इंशाल्लाह। लिबास इन इस तो भी ज़्यादा होर बनाना, बाकी बरीक चमड़ी और दुध वालियां जोटियां अल्लाह दे हुक्म नाल। ये जिहड़ी पहले नंबर ते दिखा रहे हैं ये सून वाली है, दिन लैंदी है अजे ते तकरीबन उम्मीद है कि अल्लाह दे हुक्म नाल हफ्ता पक्का लै जा सी, कुछ दिन उपर भी इंशाल्लाह लै जा सेंगे। बाकी अदील भाई थना दियां साफ हैं? गारंटी जी इंशाल्लाह ठीक हो गया। अगे सूई हुई दिखाओ, नाल ही सूई हुई दिखा देवो, उन्हें बच्चा भी लवाने नाल चुआई करवाने। बारिश भी दोस्तों होंगी पई है, बहरहाल हम सफ़र करके आया। दूसरे नंबर से दोस्तों सूई हुई जोटी दिखा रहे हैं, स्लो बह जी इधर टुरन देव ना दिन। ये पहलन सूई हुई है? हाँ जी पहला सूआ सूई है जी। बच्चे ले जावन देव भाई? हाँ जी बच्चे ले ले जावन देव। पहला सूआ दोस्तों सूई हुई है, एक कदों की सूई है? रात में सूई है, कल जी। कल रात में आ किन्नी चुवाई है? दूसरी करनी हाले, दूसरी चुवाई एदी हुण करनी है, वह भी विच दिखा दिने आ। ते माशाल्लाह थणा दी जिहड़े ना विरल गिठ गिठ इस थण नूं विरल आंदे ने, दोस्त खुद देख रहे ने, इह नहीं कि इक अद्धे थणे चारां पासों माशाल्लाह चंगी सोहणी फाल है। ਤੇ ਜੋਟੀਆਂ ਮਾਸ਼ਾਅੱਲਾ ਦੋਵੇਂ ਬੜੀਆਂ ਸੋਹਣੀਆਂ, ਕੱਦ ਬੋਤ ਵਾਲੀਆਂ ਵੇਲ ਵਿਰਲ ਵਾਲੀਆਂ। ਇਹ ਮਾਸ਼ਾਅੱਲਾ ਫਾਲ ਵੇਖ ਲਓ ਤੁਸੀਂ, ਉਹਦੇ ਲਿਬਾਸ ਬੜਾ ਪਿਆਰਾ ਇਸ ਤੋਂ ਜਨਾਬ, ਅਸੀਲ ਹੀ ਬੜੀ ਹੈ ਜਿੱਦਾਂ ਮਰਦੀ। ਕੱਦ ਬੋਤ ਚੰਗੇ ਸੋਹਣੇ ਜੋਟੀਆਂ ਦੇ ਕੋਲ ਹੈ ਤੇ ਲਾਓ ਬੱਚਾ ਇਹਨੂੰ ਮੂੰਹ ਇਹਦੇ ਵੀ ਮਾਸ਼ਾਅੱਲਾ। ਦੋਵੇਂ ਜੋਟੀਆਂ ਪਿਓਰ ਨੀਲੀ ਨਸਲ ਦੀਆਂ, ਕੱਦ ਬੋਤ ਵਾਲੀਆਂ ਵੇਲ ਪੁੱਠੇ ਸੋਹਣੇ, ਕਾਲੀਆਂ ਸਿਆਹ ਕੱਟੀ ਥੱਲੇ ਵੇਖ ਲਓ ਮਾਸ਼ਾਅੱਲਾ, ਕਾਲੀ ਸਿਆਹ ਕੱਟੀ ਹੈ ਥੱਲੇ।
ਬੱਚਾ ਲੱਗਣ ਦੇਵੋ ਬਾਈ, ਚੁਆਈ ਕਰਵਾਵੀਏ, ਬਾਰਿਸ਼ ਪੈਂਦੀ ਪਈ ਹੈ। ਉਹ ਤਾਂ ਥੱਲੇ ਥੱਲੇ ਚਲੋ ਦਰਖਤ ਜਿੱਥੇ ਖਲੋਂਦੀ ਹੈ ਖਲੋਵਣ ਦੇਵੋ। ਬਿਸ ਬਿਸ ਉਹ ਮਾਂ ਜਿਹਦੇ ਜੋਟੀ ਨੂੰ ਲੈ ਆਉਣਾ ਤਾਂ ਇਹਨੇ ਖਲੋਣਾ, ਉਹਦੇ ਲਜ਼ੋਰ ਮਾਰਦੇ। ਆਹ ਜੋਟੀ ਆ ਉਹਨੂੰ ਇੱਥੇ ਨੇੜੇ ਲੈ ਆਵੇ ਤਾਂ ਉਹਦੇ ਪਰ ਉਹ ਕਰੇ ਨਹੀਂ। ਦੋਸਤੋ ਦੋਵੇਂ ਜੋਟੀਆਂ ਮਾਸ਼ਾਅੱਲਾ ਚੰਗੀਆਂ ਸੋਹਣੀਆਂ ਨੇ, ਹਰ ਪਾਸੋਂ ਕੱਦ ਬਹੁਤ ਲੱਲੋ ਸੋਹਣੀਆਂ ਨੇ, ਵੇਲ ਵਿਰਾ ਲੱਲੋ ਸੋਹਣੀਆਂ ਨੇ। ਤੇ ਬਾਂਹ ਛੱਡ ਦਿਓ ਤੇ ਖਲਵਾਓ ਬਿਸ ਬੱਚਾ ਲੱਗਾ। ਦੋਸਤੋ ਦੇਖ ਰਹੇ ਹੋ ਕੱਟੀ ਮਾਸ਼ਾਅੱਲਾ ਬੜੀ ਸੋਹਣੀ ਕਾਲੀ ਸਿਆਹ ਪਿਓਰ, ਸਿਰਫ ਥੋੜੀ ਜਿਹੀ ਪੂਛਲ ਜਿਹੜਾ ਨਾ ਇਸੋਂ ਕੀ ਆਪਣਾ ਸਫੈਦ, ਬਾਕੀ ਹਰ ਪਾਸੋਂ ਕਾਲੀ ਸਿਆਹ। ਤੇ ਮਾਸ਼ਾਅੱਲਾ ਅਸੀਲ ਸ਼ਰਾਫ ਜੋਟੀ ਇਸ ਤਰ੍ਹਾਂ ਹੈ ਕਿ ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ, ਜਿੱਥੇ ਖਲੋਤੀ ਉੱਥੇ ਖਲੋ ਕੇ ਮਾਸ਼ਾਅੱਲਾ ਬੱਚਾ ਜਲ ਲੈ ਸੁੰਗਿਆ। ਬਸ ਮਾਂ ਕਰਦੀ ਤੇ ਕਰੋ ਚੁਆਈ ਅਦੀਲ ਬਾਈ, ਇਹਦੇ ਬਿਸ ਇਹਨੂੰ ਆਪਣੀ ਜਗ੍ਹਾ ਤੇ ਵੈਸੇ ਬੰਨ ਲੈਂਦਾ ਨਾ, ਇੱਕ ਆਦਤ ਬਣ ਜਾਂਦੀ ਹੈ ਜਾਨਵਰ ਨੂੰ। ਅਸੀਲ ਮਾਸ਼ਾਅੱਲਾ ਉਹ ਨਜ਼ਰ ਆ ਰਹੀ, ਲੇਕਿਨ ਨਾ ਆਦਤ ਅੱਛੀ ਹੁੰਦੀ ਹੈ ਆਪਣੀ ਜਗ੍ਹਾ ਤੇ ਬੰਨ ਛੱਡਣਾ, ਔਰ ਉਸ ਤੋਂ ਹਟ ਕੇ ਡੰਗਾ ਵੀ ਲਾ ਲੈਣਾ, ਇੱਕ ਅੱਛੀ ਆਦਤ ਹੁੰਦੀ ਜਾਨਵਰ ਵਾਸਤੇ। ਚੁਆਈ ਦੋਸਤ ਦੇਖ ਰਹੇ ਚਾਰਾਂ ਥਣਾਂ ਦੀ ਜਿਹੜਾ ਨਾ ਸਾਨੂੰ ਪਸਮਾਂ ਦਿਖਾ ਲਵੋ, ਪਸਮਾਂ ਦੇ ਵਿੱਚ ਮਾਸ਼ਾਅੱਲਾ ਥਣ ਦੇਖ ਲਵੋ, ਵਿਰਲ ਦੇਖ ਲਵੋ ਥਣਾਂ ਦੀ। ਇਹ ਨਹੀਂ ਦੋਸਤੋ ਆਖਣਾ ਕਿ ਭਾਈ ਅਦੀਲ ਤੇ ਬੋਲਦੇ ਨਹੀਂ, ਪਰ ਤੁਸੀਂ ਜਿਹੜਾ ਨਾ ਤਾਰੀਫ ਕੀਤੀ ਜਾਂਦੇ ਹੋਗੇ, ਤਾਰੀਫ ਕਰਨਾ ਜੋਟੀਆਂ ਦਾ ਹੱਕ ਬਣਦਾ। ਮਾਸ਼ਾਅੱਲਾ ਜੋਟੀਆਂ ਸੋਹਣੀਆਂ ਨੇ, ਪਿਓਰ ਨੀਲੀ ਨਸਲ ਦੀਆਂ। ਅਦੀਲ ਬਾਈ ਹੁਣ ਇਹ ਵੀ ਨਹੀਂ ਕਰਨਾ ਕਿ ਮੈਂ ਤਾਰੀਫ ਕਰਦਾ ਪਾ ਤੇ ਤੁਸੀਂ ਰੇਟ ਜਿਹੜਾ ਐਵੇਂ ਓਵਰ ਮੰਗ ਲੈਣਾ। ਹਾਂਜੀ, ਤੇ ਪਿਆਰ ਮੁਹੱਬਤ ਕਰਕੇ ਜਿਹੜਾ ਨਾ ਰੇਟ ਤੁਸੀਂ ਇਹਨਾਂ ਦਾ ਦੱਸਣਾ, ਚੁਆਈ ਵੀ ਖਾ ਲਵੋ। ਜਨਾਬ ਜੋੜੇ ਦਾ ਰੇਟ ਵਾਇਆ 5.5 ਲੱਖ। ਪੋਲਾ ਚੁਆ, ਪੋਲਾ ਚੁਆ ਮਾਸ਼ਾਅੱਲਾ ਬੜਾ ਪੋਲਾ ਹੈ ਦੋਸਤੋ। ਇੱਕ ਮਿੰਟ ਛੱਡਿਆ ਤੁਹਾਨੂੰ, ਚੋਈ ਕਦੀ ਨਹੀਂ, ਮੈਂ ਤਾਂ ਵੈਸੇ ਸਿਰਫ ਚੁਆ ਵੇਖਦਾ ਪਿਆ। ਮਾਸ਼ਾਅੱਲਾ ਸੋਹਣਾ ਚੁਆ, ਇਸ ਚਾਰਾਂ ਥਣਾਂ ਦਾ ਨਾ ਪੋਲਾ ਚੁਆ ਹੈ, ਬਿਲਕੁਲ ਹੀ ਪੋਲੀ ਹੈ ਪਿਛਲੀ ਜੋੜੀ ਚੋਣ। ਜੋੜੇ ਦਾ 5.5 ਲੱਖ ਜੀ। ਅੱਛਾ, ਜੋੜੇ ਦਾ ਮੁੱਲ 5.5 ਲੱਖ ਰੁਪਈਆ ਕਰਦੇ? ਹਾਂਜੀ, 5.5। ਇਹ ਹੁਣ ਵੰਡ ਕਿਵੇਂ ਕਰਨੀ ਨੇ ਗੀ, ਜਾਂ ਆਪਣਾ ਦੋਵਾਂ ਦੇ ਜੋੜੇ ਦਾ ਕੋਈ ਦੋਸਤ ਇੱਕ ਵੀ ਖਰੀਦਣਾ ਚਾਹੁੰਦਾ ਤੇ ਫਿਰ ਇਹਦੇ ਸਾਨੂੰ ਵੰਡ ਕਰਕੇ ਵੀ ਦੱਸੋ ਨਾ। ਜੋਰ ਬਾਈ ਜਿਹੜੀ ਆ ਸੂਈ ਹੋਈ ਹੈ, ਦੂਸਰੇ ਨੰਬਰ ਵਾਲੀ, ਇਹਦਾ ਜੀ 3 ਲੱਖ ਰੁਪਈਆ। ਇਹ ਦੂਸਰੇ ਨੰਬਰ ਵਾਲੀ ਸੂਈ ਹੋਈ ਦਾ 3 ਲੱਖ ਰੁਪਈਆ, ਤੇ ਜਿਹੜੀ ਸੂਣ ਵਾਲੀ ਉਹਦਾ ਉਹਦਾ ਜੀ 2.5 ਲੱਖ ਰੁਪਈਆ। ਅੱਛਾ, 2,50,000 2.5 ਲੱਖ ਰੁਪਈਆ ਉਹਦਾ, ਤੇ ਇਹਦਾ 3 ਲੱਖ ਰੁਪਈਆ ਜੋੜੇ ਦਾ 5.5। ਉਦੋਂ ਆ ਕੇ ਉੱਥੇ ਪਰਲੀ ਸਾਈਡ ਤੇ ਬਾਹਰ ਚੱਲੋ, ਜੋੜੇ ਦਾ 5 ਲੱਖ ਰੁਪਈਆ। ਇਹਦੇ ਵਿੱਚੋਂ ਦੋਸਤਾਂ ਵਾਸਤੇ ਪਿਆਰ ਮੁਹੱਬਤ ਗੁਜਾਇਸ਼ ਕਿੰਨੀ ਹੈ, ਸਾਡੇ ਆਏ ਦਾ ਸਫ਼ਰ ਜਾਂ ਦੋਸਤਾਂ ਵੀ ਜਿਨ੍ਹਾਂ ਨੇ ਆਉਣਾ ਹੈ, ਗੁਜਾਇਸ਼ ਉਹਨਾਂ ਵਾਸਤੇ ਕਿੰਨੀ ਇੱਕ ਹੈ, ਪਿਆਰ ਮੁਹੱਬਤ ਕਰਕੇ ਗੁਜਾਇਸ਼ ਕਰਨੀ ਹੈ ਦੱਸਣੀ ਹੈ। ਠੰਡ ਉਹਨਾਂ ਨੂੰ ਲੱਗੀ ਖਲੋਤੀ ਹੈ, ਚੁਹਾ ਨਹੀਂ ਹੁੰਦਾ ਪਿਓ ਦੇ ਕੋਲ, ਵਜਾ ਸਿਵ ਨੂੰ ਚੋਵਣ ਦੇਵੋ। ਤੁਸੀਂ ਔਰ ਇੱਥੇ ਮੇਰੇ ਕੋਲ ਬਵੋ, ਜਿਹੜਾ ਨਾ ਦੱਸੋ ਇਹਦਾ ਪਿਆਰ ਮੁਹੱਬਤ ਕਰਕੇ ਦੋਵਾਂ ਜੋਟੀਆਂ 'ਚੋਂ ਕਿੰਨੀ ਕੁ ਗੁੰਜਾਇਸ਼ ਕਰਦੇ ਹੋ? ਕਿੰਨ ਮੰਦੂਰ ਬਾਈ, ਖਾਸ ਨੀਲੀ ਦੀ ਆ ਮੱਚੀਏਣ, ਹਾਲੇ 2 ਚੁਆਈ ਹੋਣ ਕਰਿੰਦੇ ਪਏ ਜੀ। ਅੱਛਾ, ਤੇ ਇਹ ਫਾਈਨਲ ਮਾਂ ਜੀ 2,95,000 ਦੀ ਦੇ ਸੀ। ਅਤੇ ਸੂਈ ਹੋਈ ਜੋਟੀ 2,95,000 ਦੀ, ਅਤੇ ਸੂਣ ਵਾਲੀ ਕਿੰਨੇ ਦੀ ਦੇ ਸਾਂ? ਉਹ ਜੀ
2,45,000 ਦੀ ਫਾਈਨਲ ਜੀ। ਮਤਲਬ ਕਿ 5,000 ਰੁਪਇਆ ਦੋਵਾਂ ਚੋਟੀਆਂ ਦੇ ਵਿੱਚੋਂ ਛੱਡ ਕੇ, 5,40,000 ਦੀਆਂ ਦੋਵੇਂ ਅਤੇ 2,95,000 ਦੀ ਸੂਈ ਹੋਈ ਅਤੇ ਸੂਣ ਵਾਲੀ 2,45,000 ਦੀ ਜੀ। ਹੋਰ ਪੱਕੀ ਜੀ ਗੁੰਜਾਇਸ਼ ਕਰੋ ਨਾ ਫਾਈਨਲ, ਕੋਈ ਦੋਵਾਂ ਚੋਟੀਆਂ 'ਚ ਕੋਈ ਗੁੰਜਾਇਸ਼ ਕਰੋ, ਇੱਕ ਇੱਕ ਵਿੱਚ ਵੀ ਕਰੋ ਤਾਂ ਦੋਵਾਂ ਦੋਵਾਂ ਵਿੱਚ ਦੱਸੋ। ਕੋਈ ਜੋੜਾ ਲੈ ਜੀ, 5-5 ਹੋਰ ਛੱਡ ਦਿੱਸਾਂ ਜੀ। ਜੋੜਾ ਲੈ ਤੇ 5-5 ਛੱਡ ਸੋ, ਜੇ ਕੋਈ ਇਕੱਲੀ ਲਵੇ ਤੇ ਕਿੰਨੇ ਛੱਡ ਸੋ? ਇਕੱਲੀ ਲਵੇ ਜੀ ਮੋੜ ਜੀ ਇਹਦਾ 2,90,000 ਫਾਈਨਲ ਜੀ। ਅੱਛਾ, ਤੇ ਹੁੰਦਾ ਜੀ 40,000 2,40,000। ਉਹ ਜੋਟੀ ਸੂਣ ਵਾਲੀ 2,40,000 ਦੀ ਦੋਸਤੋ, ਅਤੇ ਇਹ ਜੋਟੀ ਸੂਈ ਹੋਈ 2,90,000 ਰੁਪਏ ਦੀ। ਕੋਈ ਹੋਰ ਪਿਆਰ ਮੁਹੱਬਤ ਜਦੋਂ ਕੋਈ ਦੋਸਤ ਆਉਂਦਾ ਪਸੰਦ ਕਰਦਾ ਜਾਂ ਬਿਆਨਾ ਕਰਦਾ, ਕੋਈ ਗੁੰਜਾਇਸ਼ ਹੋ ਜਾ ਸੀ ਜੀ? ਕਰ ਲਈ ਸਾਂ ਜੀ। ਕਿੰਨੀ ਕੁ ਚਲੋ ਕੋਈ ਮਾੜੀ ਮੋਟੀ ਸਾਨੂੰ ਵੀ ਦੱਸੋ ਨਾ, ਕਿੰਨੀ ਹੋ ਜਾ ਸੀ ਵਿੱਚ ਗੁੰਜਾਇਸ਼? ਆਪ ਹੀ ਜੋੜੀ ਦਾ ਵਿਖਾ ਜੀ, ਬਾਲਟੀ ਕਿੰਨੇ ਕਿਲੋਆਂ ਦੀ ਹੈ? ਪੱਕੀ ਬਾਲਟੀ 12 ਕਿਲੋ ਦੀ, 12 ਕਿਲੋ ਦੀ ਬਾਲਟੀ ਤਾਂ ਪਿਛਲੀ ਜੋੜੀ ਦੇ ਅਜੇ ਬਹੁਤ ਲਈ ਹੈ ਦੋਸਤੋ। ਦੂਸਰੀ ਚੁਆਈ ਦੀ ਤਕਰੀਬਨ 4.5 ਕਿਲੋ ਪੱਕੀ ਆ ਪਿਛਲੀ ਜੋੜੀ ਦੀ, ਅਜੇ ਬੋਲੀ ਦੂਸਰੀ ਚੁਆਈ ਦੀ। ਇਹਦੇ ਵਿੱਚ ਜੱਗ ਕੋਈ ਨਹੀਂ ਹੈ, ਕਿਉਂਕਿ ਬੋਲੀ ਦੇ ਵਿੱਚ ਅਗਲੇ ਚੋ ਲਵੋ ਅਤੇ ਬੱਚੇ ਨੂੰ ਵੀ ਛੱਡਿਆ, ਜਿੰਨਾ ਕਰ ਆਪਣੀ ਰੂਟੀਨ ਨਾਲ ਛੱਡਣਾ ਹੀ ਨਹੀਂ ਗਿਆ। ਅਤੇ ਉਸ ਤੋਂ ਹਟ ਕੇ ਆਪਣਾ ਇਹ ਕਿੰਨਾ ਬਣ ਗਿਆ? 5,30,000 ਰੁਪਏ। 5,30,000 ਰੁਪਏ। ਕੋਈ ਹੋਰ ਜਿਹੜੀ ਮਾੜੀ ਮੋਟੀ ਗੁੰਜਾਇਸ਼ ਕਰਨੀ ਨੇ ਕਿ ਹੁਣੇ ਦੱਸ ਛੱਡੋ ਦੋਸਤਾਂ ਨੂੰ? ਕਰ ਲਈ ਸਾਂ ਜੀ 1,200 ਦੀ ਜੀ। ਅਦੀਲ ਬਈ ਆ ਪਹਿਲਾਂ ਚੋਵਾ ਜੀ, ਬਾਰਿਸ਼ ਹੁੰਦੀ ਪਈ ਤੇ ਹੱਥ ਮੇਰੇ ਵੀ ਠੰਡੇ ਹੋਏ, ਕਲੋਤਣ ਆਹ ਸਭ ਦੇ ਵੀ ਹੋ ਗਏ। ਇਹ ਅਗਲੇ ਥਾਣਾ ਦੀ 200 ਚੁਆਈ, ਇਹ ਅਗਲੇ ਦੋਵੇਂ ਵੇਖਦੇ ਪਿਓ ਪਿਛਲਿਆ ਦੋਵੇਂ ਉਵੇਂ ਚੋ ਲੈਂਦੇ, ਨਿਚੜ ਗਏ ਮਾਸ਼ਾਅੱਲਾ। ਬੱਚਿਆਂ ਨੂੰ ਵੀ ਜਿਹੜਾ ਛੱਡਦਾ ਨੇ ਆਮ ਰੂਟੀਨ ਨਾਲ ਛੱਡਦਾ। ਤਕਰੀਬਨ 5 ਕਿਲੋ ਹੈ ਦੋਵਾਂ ਜਿਹੜਾ ਇਸ ਟਾਈਮ ਇਹਦੇ ਕੋਲ, 5 ਕੁ ਜ਼ਿਆਦਾ ਹੋਣਾ। 12 ਕਿਲੋ ਦੀ ਬਾਲਟੀ, 5 ਤੋਂ 5.5 ਕਿਲੋ ਦੋਸਤੋ, ਬਿਲਕੁਲ ਬਾਲਟੀ ਵੱਡੀ ਹੈ 12 ਕਿਲੋ ਦੀ। ਅਤੇ ਇਹ ਬੱਚੇ ਨੂੰ ਵੀ ਅਜੇ ਅੱਛਾ ਖਾਸਾ ਛੱਡਿਆ ਨੇ, ਤੁਸੀਂ ਇਹ ਹਿਸਾਬ ਲਾ ਲਓ, ਮਤਲਬ ਕਿਲੋ ਤੋਂ 1.5 ਕਿਲੋ ਬੱਚੇ ਨੂੰ ਜਿਹੜਾ ਛੱਡਿਆ ਇਹਨੇ ਗਿਆ। 12-13 ਕਿਲੋ ਬਹੁਤ ਲਈ ਹੈ ਇਸ ਟਾਈਮ ਦੂਸਰੀ ਚੁਆਈ ਦੀ ਇਹਦੇ ਕੋਲ ਹੈ, ਔਰ ਇਨਸ਼ਾਅੱਲਾ ਇਹਨੇ ਤਕਰੀਬਨ 15-16 ਕਿਲੋ ਦੁੱਧ ਕਰਨਾ ਅੱਲਾ ਦੇ ਹੁਕਮ ਨਾਲ ਫਾਈਨਲ ਜਿਹੜਾ ਨਾ। ਇਹ ਹੁਣ ਪਿਆਰ ਮੁਹੱਬਤ ਕਰਕੇ ਦੋਵੇਂ ਜੋਟੀਆਂ ਕਿੰਨੀਆਂ ਦੀ ਜਾਣਗੀਆਂ ਫਾਈਨਲ ਜੀ? 5,30,000 ਦੀਆਂ ਜੀ। 5,30,000 ਰੋਜ਼ ਰੋਜ਼ ਨਹੀਂ ਲੱਭਦੀਆਂ ਜੀ। ਪਹਿਲੇ ਮਾਂ ਜੋ ਕੇ ਜੀ ਰਾਤ ਨੂੰ ਸੂਈ ਹੋਈ, ਦੂਸਰੀ ਚਵਾਈ ਹੁਣ ਕੀਤੀ, 12 ਲੀਟਰ ਬੋਲਦਾ ਜੀ। ਚਲੋ ਬਹਰਹਾਲ ਠੀਕ ਹੈ ਦੋਸਤੋ, ਅਗਰ ਕੋਈ ਦੋਸਤ ਰਾਬਤਾ ਕਰਦਾ ਹੈ ਤਾਂ ਇਨਸ਼ਾਅੱਲਾ ਜ਼ਰੂਰ ਇਹਦੇ 'ਚ ਪਿਆਰ ਮੁਹੱਬਤ ਹੋ ਜਾਸੀ। ਬਾਕੀ ਜੋਟੀਆਂ 'ਚ ਕਮੀ ਕਿਸੇ ਕਿਸਮ ਦੀ ਕਾਇ ਨਹੀਂ, ਮਾਸ਼ਾਅੱਲਾ ਸੋਹਣੀਆਂ ਜੋਟੀਆਂ ਨੇ, ਕੱਦਾਂ ਬੁੱਤਾਂ ਵਾਲੀਆਂ, ਦੁੱਧ ਵਾਲੀਆਂ ਔਰ ਨਸਲੀਆਂ ਨੇ। ਠੀਕ ਹੈ ਦੋਸਤੋ, ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ, ਅੱਲਾ ਹਾਫਿਜ਼।